हेलो। हाँ जी, सत श्री अकाल जी। होर जी, किवें हो जी? सारे वधिया ही, ठीक ठाक ही। तो सब तो पहला ही आपां देखते हैं इटली दी सिचुएशन। पिछले 24 घंटियां दे विच किन्ने न्यू केस आए हैं ते किन्नियां दी डैथ हुई आ। ते जिहड़े वीर चैनल ते नवें आई पहली बारी न्यूज़ नूं सुन रहे आ, जां तुसीं अपने चैनल ते पहली बारी विजिट कर रहे आ, तां चैनल नूं सबसक्राइब कर लिओ। ते वीडियो दी अगली इन्फॉर्मेशन लई भी, अगली अपडेट लई, तां बैल आइकन नूं जरूर दबा लिओ, तां कि जिहड़ी तुहानूं नोटिफिकेशन मिल सके अगली वीडियो दी। ते जिहड़े न्यू केस आए आई पिछले 24 घंटियां दे विच, तां 15104 न्यू केस आए, ते जिहड़ी डैथ हुई है जी उह 352 जणिआं दी डैथ हुई आ। ते हुण तक जिहड़ियां टोटल डैथ ही इटली दे विच हो चुकियां है, तां 68799 बंदे दी डैथ हो चुकी आ। ते जिहड़े टोटल केस आई भी सारे मिला के, तां ही उह 19,53,185 हो चुके हैं। इटली इस टाइम ही ऑल वर्ल्ड के 8वें नंबर दे आ। ते जिहड़े ठीक हुए हैं जी इन्हां दे विच्चों 19 लाख दे विच्चों तकरीबन जी उन्हां दी गिणती हैगी 12,61,626 बंदा ठीक हो चुके आ। ते जे हुण आपां एक्टिव केस देखिए, तां एक्टिव केस हैगे जी 6,22,760 इस टाइम इटली दे विच एक्टिव केस आ। ते जिहड़े बीमार आई काफ़ी ज़्यादा भी सीरियस कंडीशन दे विच आ, तां ही उह 2,743 बंदा ICU दे विच आ। एक बारी फिर थोनू याद करा दिंदे आ, बहुत सारे जिहड़े वीरां दे थोड़े मैसेज आ रहे सीगे, तां ये स्क्रीनशॉट जरूर ले लियो जिहड़ी आपां ने थोनू ये पिक लाई हुई आ। ते जिहड़े जिहड़े दिन आ भी ये दिनां दे विच रैड जोन कीता गया, तां थोनू याद रहूगा भी ये दिनां च जिहड़ी पुलिस दी हुण सख्ताई आ, भी जिहड़ा थोनू चैक कर सकदी आ जी पुलिस, जिवें हुण रैड जोन कीता गया जी 24 25 26 ते 27 ते 31 1 2 3 ते 5 ते 6 तरीक नूं, जिवें ही सारी इटली नूं बंद कर दित्ता गया, भी जिवें कोई एमरजेंसी आ तां उहो बाहर अंदर जा सकते हैं, भी जे तुसी काम दे पक्खों जाना। तो ये दिनों दे विच तकरीबन छुट्टियां ही होणगियां ज़्यादातर फैक्ट्रियां नूं, ते बाकी जे तुसी काम ते जाना तां तुसी काम ते भी जा सकते हैं। ते थोनू जिवें घर दे विच रहण च भलाई आ, ते जिवें बार रेस्टोरेंट ही ये दिनों दे विच बंद आ, आपां थोनू प्रोपर वीडियो बना के दस्सिया होया। ते अगली अपडेट ही पेट्रोल ते डीजल ते आ रही है, भी जिहड़ियां हुण इन्हां दीआं कीमतां इटली दे विच ही उह दुबारा तों फिर बदण दी संभावना है, भी जिहड़ा ही हुण पेट्रोल दा प्राइस आई उह जा सकदा है 1 €, भी 57 सेंट तों उपर हो सकदा है। ते जिहड़ा ही डीजल दा प्राइस आ, तां ही इह 1 €45 दे भी नेड़े तेड़े जा सकदा, भी जिहड़ा ही इहनां दीआं मुड़ के भी जिहड़ियां कीमतां हुण भी बढ़ सकदियां डीजल ते पेट्रोल दीआं। जिहड़े पेट्रोल पंपां दा कोई मार्का नहीं हैगा, कोई जिवें कोई लोगो नहीं हैगा, जिवें ही हुण कई Q8 वाले पंप होंदे आ, भी उन्हां दे लोगो होंदे आ, मार्के होंदे आ, तां इदां ही जिन्हां दा कोई भी निशान नहीं हैगा, तां ही उन्हां दा जिहड़ा प्राइज़ आई उह पेट्रोल दा प्राइज़ 1 €46 तक हो सकदा, जिहड़ा डीजल दा है तां ही उह 1 €33 दे नेड़े तेड़े जा सकदा। भी ਇਹ ਜਿਹੜੇ ਤੇਲ ਦੇ ਜਿਹੜੇ ਹੁਣ ਰੇਟ ਵਧਣ ਦੀ ਸੰਭਾਵਨਾ ਇਹਦੇ ਕਰਕੇ ਵੀ ਬਣੀ ਆ, ਵੀ ਜਿਵੇਂ ਹੀ ਕੁਛ ਦਿਨ ਪਹਿਲਾਂ ਹੀ ਇਹਨਾਂ ਨੇ ਪੰਪ ਵਾਲਿਆਂ ਨੇ ਸ਼ੋਪਰ ਵੀ ਕੀਤੀ ਸੀਗੀ, ਵੀ ਸਾਨੂੰ ਸਰਕਾਰ ਨੇ ਕੋਈ ਬੋਨਸ ਵਗੈਰਾ ਵੀ ਸਾਡੀ ਕੋਈ ਹੈਲਪ ਨਹੀਂ ਕੀਤੀ ਹੈਗੀ, ਵੀ ਜਿਵੇਂ ਹੁਣ ਕੋਵਿਡ ਦੇ ਟਾਈਮ ਦੇ ਵਿੱਚ, ਤਾਂ ਉਹਦੇ ਕਰਕੇ ਵੀ ਹੁਣ ਸ਼ਾਇਦ ਜਿਹੜਾ ਹੀ ਇਹ ਇਹਨਾਂ ਦੀਆਂ ਕੀਮਤਾਂ ਵੱਧ ਸਕਦੀਆਂ। ਇਹਦੇ ਨਾਲ ਹੀ ਹੁਣ ਆਪਾਂ ਚੱਲਦੇ ਹਾਂ ਨੈਕਸਟ ਖਬਰ ਵੱਲ, ਜਿਹੜੀ ਕਿ ਹੁਣ ਦੋ ਪੰਪਾਂ 'ਤੇ ਚੋਰੀ ਹੋਈ ਆ ਜੀ, ਬਰੇਸ਼ੀਆ ਦੀ ਖਬਰ ਆ ਇਹ। ਪਹਿਲੀ ਚੋਰੀ ਹੋਈ ਆ ਜੀ ਬਰੋਲਾ ਨੋਵਾ ਪਿੰਡ ਦੇ ਵਿੱਚ Q8 ਪੰਪ 'ਤੇ, ਦੱਸਿਆ ਜਾ ਰਿਹਾ ਜੀ ਉਰੇ ਚੋਰੀ ਕਰਨ ਦੇ ਲਈ ਜਿਹੜੀ ਚੋਰਾਂ ਨੇ ਜਿਹੜੀ ਮੈਰਲੋ ਯੂਜ਼ ਕੀਤੀ ਆ, ਅਤੇ ਚੋਰਾਂ ਵੱਲੋਂ ਜਿਹੜੀ ਸੈਲਫ ਸਰਵਿਸ ਆ ਵੀ ਉਹਨੂੰ ਖਾਲੀ ਕਰ ਦਿੱਤਾ ਗਿਆ। ਅਤੇ ਜਿਹੜੀ ਅਗਲੀ ਚੋਰੀ ਹੋਈ ਆ ਜੀ ਉਹ ਵੀ ਵੇਦੀਜ਼ ਵਾਲੇ ਪੰਪ Q8 'ਤੇ ਹੀ ਹੋਈ ਆ, ਵੀ ਦੱਸਿਆ ਜਾ ਰਿਹਾ ਵੀ ਜਿਹੜੇ ਉਰੇ ਚੋਰ ਤਕਰੀਬਨ 10,000 ਯੂਰੋ ਤੱਕ ਵੀ ਲੈ ਕੇ ਜਾਣ ਦੇ ਵਿੱਚ ਕਾਮਯਾਬ ਰਹੇ ਆ, ਵੀ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਜੀ ਉਹ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਪੰਪ 'ਤੇ। ਇਸ ਤੋਂ ਬਾਅਦ ਚੱਲਦੇ ਹੀ ਨੈਕਸਟ ਖਬਰ ਵੱਲ, ਜਿਹੜੀ ਹੁਣ ਅਗਲੀ ਖਬਰ ਆਈ ਉਹ ਹੈਗੀ ਆ ਆਸਟਰੀਆ ਤੋਂ। ਜੇ ਤੁਸੀਂ ਹੁਣ ਆਸਟਰੀਆ ਜਾਣਾ ਤਾਂ ਜਿਹੜਾ ਤੁਹਾਨੂੰ ਉੱਥੇ 10 ਦਿਨ ਦੇ ਕੁਆਰੰਟਾਈਨ ਦੇ ਵਿੱਚ ਰਹਿਣਾ ਪੈ ਸਕਦਾ, ਜੇ ਤੁਸੀਂ ਉਰੇ ਟੈਸਟ ਕਰਵਾ ਕੇ ਵੀ ਜਾਂਦੇ ਆ, ਵੀ ਜੇ ਤੁਹਾਡੀ ਰਿਪੋਰਟ ਨੈਗੇਟਿਵ ਵੀ ਆਉਂਦੀ ਆ, ਤੁਸੀਂ ਪੋਜ਼ਿਟਿਵ ਹੈ ਨਹੀਂ, ਤਾਂ ਜਿਹੜਾ ਉੱਥੇ ਤੁਹਾਨੂੰ ਫਿਰ ਵੀ 5 ਦਿਨ ਦੇ ਕੁਆਰੰਟਾਈਨ ਦੇ ਵਿੱਚ ਰਹਿਣਾ ਪੈਣਾ। ਜੇ ਤੁਸੀਂ ਟੈਸਟ ਕਰਵਾਉਣ ਤੋਂ ਹੀ ਮਨਾ ਕਰਦੇ ਆ, ਜਿਹੜਾ ਤੁਹਾਨੂੰ ਫਿਰ 24 ਦਿਨ ਦੇ ਕੁਆਰੰਟਾਈਨ ਦੇ ਵਿੱਚ ਫਿਰ ਵੀ ਰਹਿਣਾ ਪੈਣਾ। ਅਤੇ ਇਹ ਜਿਹੜਾ ਟੈਸਟ ਆ ਜੀ ਆਸਟਰੀਆ ਦੇ ਵਿੱਚ ਵੀ ਜਦੋਂ ਤੁਹਾਡਾ ਟੈਸਟ ਹੋਣਾ, ਤਾਂ ਹੀ ਇਹ ਟੈਸਟ ਉੱਥੇ ਵੀ ਫ੍ਰੀ ਨਹੀਂ ਹੋਣਾ ਹੈਗਾ।
ਜਿਹੜਾ ਕਿ ਉਹ ਉੱਥੇ ਦੀ ਸਰਕਾਰ ਵੀ ਹੁਣ ਰੰਗੇ ਹੱਥੀਂ ਲੈ ਰਹੀ ਆ ਵੀ ਜਿਹੜੇ ਹੁਣ ਕਾਨੂੰਨ ਆ ਜੀ ਕਾਫੀ ਜ਼ਿਆਦਾ ਸਖਤ ਹੋ ਰਹੇ ਆ ਆਸਟਰੀਆ ਦੇ ਵਿੱਚ, ਜਿਵੇਂ ਹੁਣ ਤੀਜੀ ਵਾਰੀ ਜਿਹੜਾ ਲੋਕਡਾਊਨ ਹੋਇਆ ਜੀ ਆਸਟਰੀਆ ਦੇ ਵਿੱਚ, ਇਹ 27 ਦਸੰਬਰ ਤੋਂ ਲੈ ਗਈ 10 ਜਨਵਰੀ ਤੱਕ ਜਿਹੜਾ ਹੁਣ ਲੋਕਡਾਊਨ ਰਹਿਣਾ ਉੱਥੇ ਆਸਟਰੀਆ ਦੇ ਵਿੱਚ, ਜਿਹਦੇ ਵਿੱਚ ਜੀ ਸਾਰੀਆਂ ਸ਼ੋਪਸ ਬੰਦ ਕਰ ਦਿੱਤੀਆਂ ਗਈਆਂ। ਇਹਦੇ ਨਾਲ ਆਪਾਂ ਦੇਖੀ ਆਸਟਰੀਆ ਦੇ ਵਿੱਚ ਜਿਹੜੇ ਪਿਛਲੇ 24 ਘੰਟਿਆਂ ਦੇ ਵਿੱਚ ਨਿਊ ਕੇਸ ਆਏ ਆ ਤਾਂ ਜੀ ਉਹ 1645 ਨਿਊ ਕੇਸ ਆਏ ਆ ਅਤੇ ਉਰੇ 142 ਜਣਿਆਂ ਦੀ ਡੈੱਥ ਹੋਈ ਆ ਅਤੇ ਜਿਹੜੇ ਟੋਟਲ ਡੈੱਥ ਆਈ ਉਰੇ 5,352 ਬੰਦੇ ਦੀ ਡੈੱਥ ਹੋ ਚੁੱਕੀ ਆ ਅਤੇ ਜਿਹੜੇ ਟੋਟਲ ਕੇਸ ਆ ਆਸਟਰੀਆ ਦੇ ਵਿੱਚ ਜੀ ਉਹ 3,38,854 ਹੋ ਚੁੱਕੇ ਆ। ਅਤੇ ਗੱਲ ਕਰੀਏ ਐਕਟਿਵ ਕੇਸਾਂ ਦੀ, ਆਸਟਰੀਆ ਦੇ ਵਿੱਚ ਜਿਹੜੇ ਐਕਟਿਵ ਕੇਸ ਆ ਜੀ ਉਹ ਹੈਗੇ ਆ 30,290 ਇਸ ਟਾਈਮ ਐਕਟਿਵ ਕੇਸ ਆਈ ਆਸਟਰੀਆ ਦੇ ਵਿੱਚ। ਅਤੇ ਇਹਦੇ ਨਾਲ ਹੀ ਜਿਹੜੀ ਅਗਲੀ ਅਪਡੇਟ ਆਈ ਉਹ ਸਵਿਜ਼ਰਲੈਂਡ ਤੋਂ ਆ ਰਹੀ ਆ ਵੀ ਉੱਥੇ ਵੀ ਜਿਹੜਾ ਹੁਣ 22 ਦਸੰਬਰ ਤੋਂ ਕੋਵਿਡ ਦੇ ਕਰਕੇ ਵੀ ਜਿਹੜਾ 22 ਦਸੰਬਰ ਤੋਂ ਜਿਹੜਾ ਰੈਸਟੋਰੈਂਟ ਬਾਰ ਅਤੇ ਜਿਮ ਅਤੇ ਇਹਨਾਂ ਨੂੰ ਹੁਣ 1 ਮਹੀਨੇ ਦੇ ਲਈ ਬੰਦ ਕਰ ਦਿੱਤਾ ਗਿਆ ਵੀ ਜਿਵੇਂ ਸ਼ੋਪਸ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ। ਅਤੇ ਲੋਕਾਂ ਨੂੰ ਅਪੀਲ ਕੀਤੀ ਗਈ ਆ ਵੀ ਘਰ ਰਹਿਣ ਦੇ ਲਈ ਜ਼ਿਆਦਾ ਤੋਂ ਜ਼ਿਆਦਾ ਵੀ ਆਪਣੇ ਉਹ ਘਰ ਹੀ ਰਹਿਣ ਵੀ ਬਾਹਰ ਅੰਦਰ ਨਾ ਨਿਕਲਣ। ਅਤੇ ਸਵਿਜ਼ਰਲੈਂਡ ਦੀ ਗੱਲ ਕਰੀਏ ਤਾਂ ਉਰੇ ਜਿਹੜੇ ਟੋਟਲ ਕੇਸ ਆ ਉਹਨਾਂ ਦੀ ਗਿਣਤੀ ਹੋ ਚੁੱਕੀ ਆ ਜੀ 4,49,999 ਅਤੇ ਜਿਹੜੀ ਹੁਣ ਉਰੇ ਟੋਟਲ ਡੈੱਥ ਹੋਈ ਆ ਜੀ ਉਹ 6,618 ਬੰਦੇ ਦੀ ਡੈੱਥ ਹੋ ਚੁੱਕੀ ਆ ਅਤੇ ਜਿਹੜੇ ਨਿਊ ਡੈੱਥ ਹੋਈ ਆ ਤਾਂ ਜੀ ਉਹ 16 ਜਣਿਆਂ ਦੀ ਉਰੇ ਨਿਊ ਡੈੱਥ ਹੋਈ ਆ। ਅਤੇ ਆਪਾਂ ਗੱਲ ਕਰੀਏ ਜੀ ਹੁਣ ਐਕਟਿਵ ਕੇਸਾਂ ਦੀ ਤਾਂ ਜਿਹੜੇ ਐਕਟਿਵ ਕੇਸ ਆ ਤਾਂ ਉਹ ਸਿਰਫ 85,871 ਐਕਟਿਵ ਕੇਸ ਆ। ਜੇ ਆਪਾਂ ਇਟਲੀ ਦੀ ਗੱਲ ਕਰੀਏ ਤਾਂ ਜਿਹੜੇ ਇਟਲੀ ਦੇ ਵਿੱਚ ਕਾਫੀ ਜ਼ਿਆਦਾ ਹੀ ਇਹਨਾਂ ਨਾਲੋਂ ਦੁੱਗਣੇ ਆ ਵੀ ਇਟਲੀ ਦੇ ਵਿੱਚ ਚੌਗਣੇ ਵੀ ਜਿਹੜੇ ਇਟਲੀ ਦੇ ਵਿੱਚ ਐਕਟਿਵ ਕੇਸ ਆ ਤਾਂ ਜੀ ਉਹ 6,00,000 ਤੋਂ ਉੱਪਰ ਆ। ਤਾਂ ਇਹ ਜਿਵੇਂ ਯੂਰਪ ਦੀਆਂ ਕੰਟਰੀਆਂ ਜਿਹੜੀਆਂ ਜੀ ਇਹ ਆਪਸ ਦੇ ਵਿੱਚ ਵੀ ਇਕੱਠੀਆਂ ਹੋਣ ਕਰਕੇ ਜੁਆਇੰਟ ਹੋਣ ਕਰਕੇ ਤਾਂ ਉਹਦੇ ਕਰਕੇ ਸਾਰੀਆਂ ਭਾਵੇਂ ਇਹਨਾਂ ਦੇ ਵਿੱਚ ਹੁਣ ਇੰਨੇ ਕਾਫੀ ਜ਼ਿਆਦਾ ਕੇਸ ਨਹੀਂ ਆਉਂਦੇ ਹੈਗੇ ਜੀ ਆਸਟਰੀਆ ਅਤੇ ਜਿਵੇਂ ਸਵਿਸ ਦੀ ਹਜੇ ਕੋਈ ਅਪਡੇਟ ਨਹੀਂ ਆਈ ਹੈਗੀ। ਜਿਵੇਂ ਹੁਣ ਆਪਣੇ ਆਸਟਰੀਆ ਦਾ ਤੁਹਾਨੂੰ ਦੱਸਿਆ ਵੀ ਤਕਰੀਬਨ 1,600 ਕੇਸ ਆਇਆ ਤਾਂ ਜੁਆਇੰਟ ਹੋਣ ਕਰਕੇ ਜਿਵੇਂ ਇਹਨਾਂ ਦੇ ਬੋਰਡਰ ਆਪਸ ਦੇ ਵਿੱਚ ਓਪਨ ਆ ਤਾਂ ਉਹਦੇ ਕਰਕੇ ਸਾਰੀਆਂ ਕੰਟਰੀਆਂ ਹੀ ਜਿਵੇਂ ਲੋਕਡਾਊਨ ਲਗਾ ਰਹੀਆਂ। ਅਤੇ ਜਰਮਨ ਦੀ ਗੱਲ ਕਰੀਏ ਤਾਂ ਜਰਮਨ ਦੇ ਵਿੱਚ ਜਿਹੜੇ ਨਿਊ ਕੇਸ ਆਈਆਂ ਤਾਂ ਜੀ ਉਰੇ ਪਿਛਲੇ 24 ਘੰਟਿਆਂ ਦੇ ਵਿੱਚ 9,095 ਨਿਊ ਕੇਸ ਆਈਆਂ ਅਤੇ ਉਰੇ 126 ਜਣਿਆਂ ਦੀ ਡੈੱਥ ਹੋਈ ਆ। ਅਤੇ ਉਰੇ ਜਿਹੜੇ ਟੋਟਲ ਕੇਸ ਆਈ ਉਹ 1,500,000 ਤੋਂ ਉੱਪਰ ਹੋ ਚੁੱਕੇ ਆ ਅਤੇ ਜਿਹੜੀ ਉਰੇ ਡੈੱਥ ਦੀ ਗਿਣਤੀ ਆ ਉਹ 26,000 ਤੋਂ ਉੱਪਰ ਆ ਜਰਮਨ ਦੇ ਵਿੱਚ। ਅਤੇ ਉਰੇ ਜਿਹੜੇ ਐਕਟਿਵ ਕੇਸ ਆ ਤਾਂ ਜੀ ਉਹ ਹੈਗੇ ਆ 3,91,016 ਇਸ ਟਾਈਮ ਐਕਟਿਵ ਕੇਸ ਆ। ਅਤੇ ਜਿਹੜੇ ਇਹਦੇ ਵਿੱਚੋਂ ਠੀਕ ਹੋਣ ਵਾਲੀ ਗਿਣਤੀ ਆ ਤਾਂ ਜੀ ਉਹ 1,00,000 ਤੋਂ ਉੱਪਰ ਬੰਦਾ ਠੀਕ ਹੋ ਚੁੱਕਿਆ ਜਰਮਨ ਦੇ ਵਿੱਚ। ਅਤੇ ਬੈਲਜੀਅਮ ਦੀ ਗੱਲ ਕਰੀਏ ਤਾਂ ਬੈਲਜੀਅਮ ਦੇ ਵਿੱਚ ਹੀ ਪਿਛਲੇ 24 ਘੰਟਿਆਂ ਦੇ ਵਿੱਚ 2,721 ਨਵੇਂ ਕੇਸ ਆਏ ਆ ਅਤੇ ਉਰੇ 90 ਜਣਿਆਂ ਦੀ ਡੈੱਥ ਹੋਈ ਆ। ਅਤੇ ਪੁਰਤਗਾਲ ਦੇ ਵਿੱਚ ਦੇਖੀਏ ਤਾਂ ਜੀ 3,334 ਉਰੇ ਨਿਊ ਕੇਸ ਆਏ ਆ ਅਤੇ 71 ਜਣਿਆਂ ਦੀ ਉਰੇ ਨਿਊ ਡੈੱਥ ਹੋਈ ਆ। ਅਤੇ ਪਾਕਿਸਤਾਨ ਦੇ ਵਿੱਚ ਜੀ 2,615 ਨਿਊ ਕੇਸ ਆਏ ਆ ਅਤੇ ਜਿਹੜੀ ਉਰੇ ਡੈੱਥ ਹੋਈ 80 ਜਣਿਆਂ ਦੀ ਡੈੱਥ ਹੋਈ ਆ। ਅਤੇ ਅਮੈਰੀਕਾ ਦੇ ਵਿੱਚ ਹੀ ਦੇਖੋ ਤੁਸੀਂ ਹੁਣ ਪਿਛਲੇ ਜਿਵੇਂ 10-15 ਦਿਨ ਤੋਂ ਕਾਫੀ ਜ਼ਿਆਦਾ ਜਿਹੜੇ ਨਿਊ ਕੇਸ ਆਉਂਦੇ ਆ ਉੱਥੇ ਵੀ ਤਕਰੀਬਨ ਜਿਹੜਾ 1,00,000, 1.5-1.5 ਲੱਖ ਅਤੇ ਕਈ ਵਾਰੀ ਜਿਹੜਾ 2,00,000 ਤੋਂ ਵੀ ਉੱਪਰ ਗਿਣਤੀ ਹੋ ਜਾਂਦੇ ਵੀ ਇੰਨੇ ਜਿਹੜੇ ਨਿਊ ਕੇਸ ਆ ਰਹੇ ਆ ਜੀ ਪਰ ਡੇ ਅਮੈਰੀਕਾ ਦੇ ਵਿੱਚ। ਅਤੇ UK ਵਿੱਚ ਜੀ ਤਕਰੀਬਨ 35,928 ਜਿਹੜੇ ਨਿਊ ਕੇਸ ਆਏ ਆ ਅਤੇ ਜਿਹੜੀ ਉਰੇ ਡੈੱਥ ਹੋਈ ਆ ਉਹ 326 ਜਣਿਆਂ ਦੀ ਨਿਊ ਡੈੱਥ ਹੋਈ ਆ। ਅਤੇ ਫਰਾਂਸ ਦੇ ਵਿੱਚ ਜਿਹੜੇ ਨਿਊ ਕੇਸ ਆਏ ਆ ਜੀ ਉਹ 12,799 ਉਰੇ ਨਵੇਂ ਕੇਸ ਆਏ ਆ ਅਤੇ ਜਿਹੜੀ 131 ਜਣਿਆਂ ਦੀ ਡੈੱਥ ਹੋਈ ਆ। ਅਤੇ ਫਰਾਂਸ ਇਸ ਟਾਈਮ ਵੀ 5ਵੇਂ ਨੰਬਰ 'ਤੇ ਆ ਆਲ ਵਰਲਡ ਦੇ ਵਿੱਚ ਅਤੇ ਉਰੇ ਵੀ ਥੋੜ੍ਹਾ ਜਿਹਾ ਕੰਟਰੋਲ ਹੋ ਚੁੱਕਿਆ ਵੀ ਜਿਹੜੇ ਉਰੇ ਵੀ ਕਾਫੀ ਜ਼ਿਆਦਾ ਕੇਸ ਵੱਧ ਹੁੰਦੇ ਸੀਗੇ। ਅਤੇ ਜਿਹੜੇ ਟੋਟਲ ਕੇਸ ਆਈ ਫਰਾਂਸ ਦੇ ਵਿੱਚ ਤਾਂ ਉਹਨਾਂ ਦੀ ਗਿਣਤੀ ਹੈਗੀ ਆ 24,00,000 ਤੋਂ ਉੱਪਰ ਅਤੇ ਜਿਹੜੇ ਠੀਕ ਹੋ ਚੁੱਕੇ ਆ ਜੀ ਉਹ 18,00,000 ਬੰਦਾ ਤਕਰੀਬਨ ਠੀਕ ਹੋ ਚੁੱਕੇ ਆ। ਅਤੇ ਜਿਹੜੇ ਐਕਟਿਵ ਕੇਸ ਆਈ ਫਰਾਂਸ ਦੇ ਵਿੱਚ ਉਹ ਕਾਫੀ ਜ਼ਿਆਦਾ ਹਜੇ ਵੀ ਫਰਾਂਸ ਦੇ ਵਿੱਚ ਤਕਰੀਬਨ ਸਾਰੀ ਦੁਨੀਆ ਦੇ ਵਿੱਚੋਂ ਵੱਧ ਦੱਸੇ ਜਾ ਰਹੇ ਆ ਵੀ ਜਿਹੜੇ ਐਕਟਿਵ ਕੇਸ ਆ ਤਾਂ ਐਕਟਿਵ ਕੇਸ ਜਿਹੜੇ ਫਰਾਂਸ ਦੇ ਵਿੱਚ ਆਈ ਉਹ 22,28,999 ਇਸ ਟਾਈਮ ਫਰਾਂਸ ਦੇ ਵਿੱਚ ਐਕਟਿਵ ਕੇਸ ਹੈਗੇ ਆ। ਅਤੇ ਇਹੀ ਸੀਗੀ ਅੱਜ ਦੀ ਕੁਛ ਅਪਡੇਟ ਅਤੇ ਮਿਲਦੇ ਆ ਜੀ ਫਿਰ ਤੁਹਾਨੂੰ ਅਗਲੀ ਅਪਡੇਟ ਦੇ ਨਾਲ।